ਕੰਮ ਕਰਨ 'ਚ ਵਿਸ਼ਵਾਸ ਰੱਖਦਾ ਬਹੁਤਾ ਗੱਲਾਂ 'ਚ ਨਹੀਂ ਇਹ ਕਿਹੜਾ ਭਗਵੰਤ ਮਾਨ ਆ ਵੀ ਚੁਟਕਲੇ ਸੁਣਾਈ ਚੱਲੂ ਪਹਿਲਾਂ ਇਹਨਾਂ ਦੇ ਚੇਲੇ ਕਹਿੰਦੇ ਸੀ ਕਹਿੰਦੇ 52,000 ਤੇ ਜਿੱਤ ਜਾਵਾਂਗੇ ਭਗਵੰਤ ਮਾਨ ਜੀ ਤੁਸੀਂ ਕੱਲੇ ਕਾਗਜ਼ ਭਰ ਦਿਓ ਹੁਣ ਕਹਿੰਦੇ ਨੇ ਛੇਤੀ ਆ ਜਾਓ ਜੀ ਜੇ ਕਬੀਲਦਾਰੀ ਆ ਤਾਂ ਮੈਂ ਜਵਾਕਾਂ ਨੂੰ ਪਿਆਰ ਕਰਦਾ ਉਹ ਕੀ ਪਿਆਰ ਕਰੂਗਾ ਉਹਦਾ ਮਜ਼ਾਕ ਹੀ ਡਾ ਸਕਦਾ ਨਾ क्योंकि शरीफ बंदा कम करने च विश्वास रखता बहुता गल्लां च नहीं इह कड़ा भगवंत मान आ वी चुटकले सुनाई चलू कम करन वाला बंदा है कम इहने वी करके दिखाए ने सो सारिआं दा मेरिआं मतावां भैणां जिन्नीआं भी खड़ियां ने जिन्ने प्यारे बच्चे इधर मेरिआं मतावां बैठीआं ने मेरे बजुर्ग साहिबान सारिआं दा मैं सिर झुका के तुहाडा धन्नवाद करदा कि तुसीं मैनूं इन्ना प्यार ते सत्कार दिंदे हो सिद्धी सच ते झूठ की लड़ाई आ कोई बालियां गल्लां नहीं करता मैं क्योंकि पहला भी दो तीन बार आप बहुत लंबिया तकरीर स्कूल दे विच भी अपने गल्लां बातें करियां ते इह तां मेरा आपदा पिंड आ मेरा आपदा घर आ ते हमेशा ही मैनूं इह हुंदा भी जदों भी दुपहरे दुपहरे मैं उहदी कह देना सरपंच साहब रोटी इत्थे खाणी आ सरपंच साहब रोटी इत्थे खाणी आ ते इह प्यार आ अपना इक दूजे नाल सीधी लड़ाई आ वह मैंबर पार्लीमेंट रहा मैं एम एल ए रहा दोने पावर च रहा दोनों को ग्रांटा ने मेरे को एम एल ए दियाँ मैं झोली मंग के लियानी होंगे ने उदे को मैंबर पार्लीमेंट दियाँ पक्या होंगे ने पर मैं एक गल दस्यो 8 साल थोड़े पिंड को किन्ने रुपये दे के गया 8 साल थोड़े पिंड को किन्ने रुपये दे के गया सवाल मेरा जरूर थोड़े को मैनू दसो भी दे के गया या नहीं मैनू मौका मिलिया 5 साल का 2 साल करोना दे विचों ना कट लिए ता भी जो जो चीजा तुसी ने कही आही जिथे खड़े हैं ना जिथे अज आप खड़े हाँ जिहड़ी जगह ते इहदा ही हाल देख लो भी अगे नालों वधिया बनिया कि नहीं बनिया आ जिथे तुसी खड़े हो यह भी ही कही जी सी बनिया कि नहीं बनी स्कूल अपग्रेड होया या नहीं होया हाथ नाली जिहड़ी सड़क दसो बन रही है कि नहीं बन रही ते नौजवान जिन्ने भी मेरे नाल ने सीवरेज पिया या नहीं पिया उत्थे जिहड़ा बाहर भी जो भी चीजा मेरे कहण दा मतलब तुसी एक भी चीज इही जी नहीं कह सकते देखो बहुत कमियां रह जांदियां ने इंसान तो पर मेरी नीत च कोई फर्क नहीं मेरी नीत हमेशा यह कहती है भी वो लोगों के काम आ सकां वो लोगों के काम कर सकां ते मैनू पूर्ण उम्मीद आ जिवें चाचे ने कहा भी एक बंदा एक बंदे नू तोड़ सकदा आउरे 1,000 बंदा खड़ा जे तुसी अज तो ए सोच लो भी असी गोल्डी नू 4 वोटा पाउणियां ने सिर्फ 4 एक बंदा सोच लवे दसो पा सकदे हो कि नहीं पा सकदे ते जे मैं ये मेरा आपदा पिंड आ सारा कुछ मैं मैनू लगता भी इन्ने प्यार तो मैनू मिलता ही नहीं होना कि जिन्ना मैं उरे कोशिश करदा ते फिर मेरा आपदा टप्पर तो मेरे लिए मेहनत करू कि नहीं करू ते दब के मेहनत करवानी आ गोडे लवा देंगे परवाह ना करो ये बहुत माड़िया गल्लां बोलते ने कंपेनिंग इन्हां दी माड़ी आ मैं रब नूं जान देनी आ आपा मैं थोड़े च रब देखदा जे मैं नंगे पैरी आना मैं थोड़े पैरी हथ लाना तो मैं थोड़ा सत्कार करता मेरे माँ प्यो ने सिखाया ये मेरे माँ प्यो ने सिखाया कबीलदारी आ जे मैं बच्चों प्यार करता ना तो इन्ना च आपके जवाक देखदा क्योंकि मैं आपके जवाकों तड़के निकल आना रात को जाना सुते पे होंगे ने तड़के स्कूल बग जाते हैं मैं उन्होंने मिल भी नहीं सकता जे कबीलदारी आ तो मैं जवाकों प्यार करता वो की प्यार करूँगा उहदा मजाक ही डा सकदा ना उहदा मजाक ही डा सकदा ना समझ लो मैं की कह रहा जिहड़ा आपके परिवार का नहीं होया वो लोगों का की हो वो लोगों का की हो ते मेरा तो टब्बर है भाई टब्बर नूं मैं तो अज ये बेनती कर रहा हाँ नौजवान मुंडिया का मैं खास तौर पर धन्यवाद करता जिहड़े उत्थों मोटरसाइकिल लैके बेचारे हमेशा मेरा सत्कार करते ने इन्ने भरा ने मेरे इनिया मेरिया मावां इन्ने मेरे बजुर्ग मेरा तो टब्बर ही एडा वड्डा इन्होंने तो बाणी पा देंगे बाणी मेरा पहला भी सोची कहता भी
2014 ਦੀਆਂ ਇਲੈਕਸ਼ਨਾਂ ਲੜੀਆਂ ਅੱਜ ਮੈਂ ਸਪੀਕਰ ਟੰਗਿਆ ਹੋਇਆ ਐ ਟੰਗ ਕੇ ਕਾਰ ਤੇ ਦੋਗੜੇ ਖੜਤੇ ਨੇ ਆ ਜਦੋਂ ਫਿਰ 19 ਦੀਆਂ ਵੋਟਾਂ ਆਈਆਂ ਹੀ ਫੇਰ ਕਰਿਆ ਹੁਣ ਦੇਖ ਲਓ ਕੱਲੇ ਕੱਲੇ ਪਿੰਡ ਫਿਰਦੇ ਨੇ ਕਿ ਨਹੀਂ ਫਿਰਦੇ ਪਹਿਲਾਂ ਇਹਨਾਂ ਦੇ ਚੇਲੇ ਕਹਿੰਦੇ ਸੀ ਕਹਿੰਦੇ 51,000 ਤੇ ਜਿੱਤ ਜਾਾਂਗੇ ਭਗਵੰਤ ਮਾਨ ਜੀ ਤੁਸੀਂ ਕੱਲੇ ਕਾਗਜ਼ ਭਰ ਦਿਓ ਹੁਣ ਕਹਿੰਦੇ ਨੇ ਛੇਤੀ ਆ ਜਾਓ ਜੀ ਬਾਕੀ ਪਿੰਡ ਵੀ ਰਹਿੰਦੇ ਨੇ ਇਹਦਾ ਮੈਂ ਟਾਪ ਲਵਾ ਦੂੰ 5 ਦਿਨਾਂ ਚ ਟਾਪ ਕਿਉਂ ਲਵਾ ਦੂੰ ਕਾਰਨ ਕੀ ਆ ਕਿਉਂਕਿ ਮੈਂ ਤੁਹਾਡੇ ਚ ਵੇਚ ਰਿਹਾ ਹੋਇਆ ਮੈਂ ਕੰਮ ਕਰਾਏ ਹੋਏ ਨੇ ਮੈਨੂੰ ਦੱਸੇ ਵੀ 7 ਸਾਲਾਂ ਦੇ ਵਿੱਚ ਕਿਹੜਾ ਸਕੂਲ ਅਪਗ੍ਰੇਡ ਕਰਾਇਆ ਮੈਂ ਕਹਿੰਦਾ ਦੁਗਣੀ ਦੀ ਸੱਥ ਚਾਵੇ ਉਰੇ ਮੈਂ ਬੈਠੂ ਤੇ ਮੇਰੇ ਨਾਲ ਹਿਸਾਬ ਕਿਤਾਬ ਕਰੇ 5 ਸਾਲ ਦੇ ਕੰਮ ਮੈਂ ਆਪਦੇ ਇੱਕ ਪਾਸੇ ਰੱਖੂ ਇਹ 8 ਸਾਲ ਦੇ ਆਪਦੇ ਇੱਕ ਪਾਸੇ ਰੱਖੇ ਤੇ ਇੰਨੇ ਬੰਦਿਆਂ ਚ ਜਵਾਨ ਦੇ ਰਿਹਾ ਮੇਰੇ ਨਾਲੋਂ ਸਿਰਫ 98% ਮੇਰੇ ਤੇ 2% ਵੀ ਇਹਦੇ ਹੋਏ ਨਾ ਮੈਂ ਤਾਂ ਵੀ ਛੱਡ ਦੂੰ ਵੀ ਚੱਲ ਤੂੰ 2% ਕਰਾਏ ਨੇ ਪਰ ਇਹਨੇ 2% ਵੀ ਨਹੀਂ ਹੋਏ ਕਾਰ ਚੋਂ ਕਿਉਂ ਨੀ ਉਤਰਦਾ ਸਾਵਨ ਦੇ ਹੋਣਾ ਕਿਉਂ ਨੀ ਉਤਰਦਾ ਸਾਵਨ ਦੇ ਹੋਣਾ ਬਸ ਇਹਨੂੰ ਕਾਰ ਚ ਬੰਦ ਕਰਕੇ ਰੱਖਣਾ ਉਤਰਨ ਦੇਣੀ ਨਹੀਂ ਆਈ ਪੇਟੀ ਪੈਕ ਉਧਰ ਨੂੰ ਫੇਰ ਕਿਧਰੋਂ ਆਇਆ ਉਧਰੋਂ ਪੇਟੀ ਪੈਕ ਪਹਿਲਾਂ ਫਿਰੋਜ਼ਪੁਰ ਗਿਆ ਸੀ ਫਿਰ ਉਰੇ ਆ ਗਿਆ ਹੁਣ ਕਹਾ ਅੰਮ੍ਰਿਤਸਰ ਭੇਜਾਂਗੇ ਆ ਜਿੱਥੇ ਬਿਜਲੀ ਲੱਗੂ ਤੇ ਪਰਵਾਹ ਨਾ ਕਰਿਓ ਕਿਉਂਕਿ ਮੈਂ ਇੱਕ ਗੱਲ ਕਹਿਣ ਲੱਗਿਆ ਇੱਕ ਗੱਲ ਜਿੱਤਾਂ ਹਾਰਾਂ ਦੁਗਣੀ ਮੇਰਾ ਪਰਿਵਾਰ ਆ ਦੁਗਣੀ ਮੇਰਾ ਟੱਬਰ ਆ ਇਹ ਗੱਲਾਂ ਵੱਖਣੇ ਰਿਜ਼ਲਟ ਕੁਛ ਵੀ ਹੋਵੇ ਮੇਰਾ ਟੱਬਰ ਮੈਨੂੰ ਜਿਹੜੀ ਮਰਜ਼ੀ ਡਿਊਟੀ ਲਾ ਦਿਓ ਜੇ ਧੂਣੀਓ ਨੰਗੇ ਪੈਰੀ ਆ ਕੇ ਨਾ ਪੂਰੀ ਕਰੀ ਦਲਵੀਰ ਸਿੰਘ ਗੋਲਡੀ ਨਾ ਕਿਹੋ ਮੇਰੀ ਜ਼ਮੀਨ ਵੀ ਤੁਹਾਡੀ ਆ ਮੇਰਾ ਘਰ ਵੀ ਤੁਹਾਡਾ ਮੇਰੀ ਕਾਰ ਵੀ ਤੁਹਾਡੀ ਆ ਦਲਵੀਰ ਸਿੰਘ ਗੋਲਡੀ ਵੀ ਤੁਹਾਡਾ ਜਿਵੇਂ ਚਾਚੇ ਨੇ ਉਹਨੇ ਕਿਹਾ ਸੀ ਕਹਿੰਦਾ ਸਾਰਾ ਕੁਝ ਛੱਡਤਾ ਕੱਲਾ ਗੋਲਡੀ ਰੱਖ ਰਿਹਾ ਲੈ ਭਗਵੰਤ ਮਾਨਾ ਮੈਂ ਵੀ ਸਾਰਾ ਕੁਝ ਛੱਡਤਾ ਤੇ ਮੈਂ ਦੁਗਣੀ ਰੱਖ ਲਿਆ ਮੇਰੇ ਨਾਲ ਕਿਲੋਮੀਟਰ ਨੰਗੇ ਪੈਰੀ ਤੁਰ ਕੇ ਦਿਖਾ ਦੇ ਕਿਲੋਮੀਟਰ ਜੱਟ ਦਾ ਪੁੱਤਾ ਮਿਹਨਤ ਕਰੀਆ ਤੇ ਤੁਸੀਂ ਦੁਗਣੀ ਵਾਲਿਓ ਬਿੱਕੇ ਬਿੱਕੇ ਚੋਂ ਲੱਖਾਂ ਦੀ ਸਬਜ਼ੀ ਕੱਢ ਲੈਂਦੇ ਹੋ ਲੱਖਾਂ ਦੀ ਤੁਹਾਡੀ ਮਿਹਨਤ ਆਹੇ ਮਿਹਨਤ ਤੁਸੀਂ ਅੱਲਾ ਦਾ ਸ਼ੁਕਰੀਆ ਤਾਂ ਕਰਦੇ ਹੋ ਤੁਹਾਡੇ ਦਸਾਂ ਨਹਾਂ ਦੀ ਕਿਰਤਾ ਇਹਦੇ ਵਾਂਗੂ ਵਧੀਆ ਪੀ ਕੇ ਇਹਨਾਂ ਰਾਈਆਂ ਤੋਂ ਪੈਸੇ ਨਹੀਂ ਮੰਗਾਉਂਦੇ ਨਾ ਉਹਨਾਂ ਦੇ ਪੈਸੇ ਖਾਂਦੇ ਹੋ ਨਾ ਉਹਨਾਂ ਦੇ ਪੈਸੇ ਖਾਂਦੇ ਹੋ ਤੁਸੀਂ ਹੱਕ ਦੀ ਕਮਾਈ ਖਾਂਦੇ ਹੋ ਤੇ ਤੁਹਾਡਾ ਪੁੱਤ ਤੇ ਤੁਹਾਡਾ ਭਰਾ ਵੀ ਹੱਕ ਦੀ ਕਮਾਈ ਕਰਨ ਵਾਲਾ ਬੰਦਾ ਤੇ ਹੱਕ ਦੀ ਖੱਟੀ ਖਾਣੀ ਆ ਸਾਰੀ ਉਮਰ ਸਾਰਾ ਕੁਛ ਲਾ ਦੂੰ ਜਿਹੜੀ ਜ਼ਬਾਨ ਕਰ ਦੋਗੇ ਉਹ ਜ਼ਬਾਨ ਪਗਾਉਂਗਾ ਵੋਟਾਂ ਇੱਕ ਪਾਸੇ ਜਿੱਤ ਹਾਰ ਇੱਕ ਪਾਸੇ ਇੱਥੇ ਬੁਲਾ ਲਿਓ ਵੀ ਜਾ ਪੁੱਤ ਤੈਨੂੰ ਆਹ ਕਹਿਤਾ ਤੇ ਆਹ ਚੀਜ਼ ਕਰਨੀ ਆ ਸਭ ਕੁਛ ਮਾਰ ਦੂੰ ਇੱਕ ਫੁੱਟ ਮਗਰ ਨਹੀਂ ਹਟਦਾ ਸਭ ਤੋਂ ਮੂਹਰੇ ਹੋ ਕੇ ਲੜੂੰਗਾ ਹਰੇਕ ਲੜਾਈ ਮੈਂ ਤਾਂ ਕੇਜਰੀਵਾਲ ਦੀ ਡੀਕ ਕਰਦਾ ਧੂਰੀ ਆ ਜਾਵੇ ਉਹਨੂੰ ਪੁੱਛੋ ਵੀ ਮਰਕਜ਼ ਨੂੰ ਜੰਦਾ ਪੁੱਤ ਤੇਰਾ ਕਿਵੇਂ ਲਾਇਆ ਤੂੰ ਜੰਦਾ ਕਿਵੇਂ ਲਾਇਆ ਤੇ ਜਿੰਦਾ ਫਿਰ ਕੇਜਰੀਵਾਲ ਤੈਨੂੰ ਗੁਗਣੀ ਵਾਲੇ ਲਾਉਣਗੇ ਭੱਜਣ ਨੂੰ ਰਾਹ ਨਹੀਂ ਪਿਆਉਣਾ ਭੱਜਣ ਨੂੰ ਰਾਹ ਨਹੀਂ ਪਿਆਉਣਾ ਇਹਨਾਂ ਨੂੰ ਭੱਜਣ ਨੂੰ ਰਾਹ ਨਹੀਂ ਨਿਕਲਣਾ ਇਹ ਦੇਖ ਲਿਓ ਤੁਸੀਂ ਜਿਵੇਂ ਚਾਚੇ ਨੇ ਕਿਹਾ ਨਾ ਆਪਣੇ ਚ ਪਿਆਰ ਹੈ ਇਤਫਾਕ ਆ ਬਾਕੀ ਪਾਰਟੀਆਂ ਚ ਇੱਕ ਦੂਜੇ ਨੂੰ ਲੜਾਉਣਾ ਚਾਹੁੰਦੇ ਨੇ ਇਹ ਇੰਨੇ ਦੰਗੇ ਫਸਾਦ ਕਰਾਉਣਗੇ ਮੈਨੂੰ ਪਤਾ ਇਹਨਾਂ ਦੀ ਮਾਨਸਿਕਤਾ ਇਹਨਾਂ ਤੋਂ ਬਚੋ ਇਹਨਾਂ ਤੋਂ ਬਚਣਾ ਚਾਹੀਦਾ ਤੇ ਆਪਦੀ ਭਾਈਚਾਰਕ ਸਾਂਝ ਕਾਇਮ ਰੱਖਿਓ ਕਿਸੇ ਨਾਲ ਲੜਾਈ ਨਾ ਲੜਿਓ ਕੋਈ ਕੱਦਾ ਹੁੰਦਾ ਹੀ ਆ ਵਿੱਚ ਉਹਨੂੰ ਵੀ ਕਹਿ ਕੋਈ ਗੱਲ ਨੀ ਭਾਈ ਤੂੰ ਪਾਉਣੀਆਂ ਨੇ ਪਾ ਦੇ ਪਰ ਲੜਿਓ ਕਿਸੇ ਨਾਲ ਨਾ ਬਿਲਕੁਲ ਨੀ ਲੜਨਾ ਆਪਾਂ ਹਮੇਸ਼ਾ ਇਕੱਠੇ ਰਹਿਣਾ ਪਰਿਵਾਰ ਹਮੇਸ਼ਾ ਇਕੱਠੇ ਰਹਿਣਾ ਹੁੰਦਾ ਸਿਆਣਾ ਬੰਦਾ ਹਮੇਸ਼ਾ ਜੇ ਦੋ ਭਾਈ ਲੜ ਵੀ ਲੈਣ ਨਾ ਤਾਂ ਵਧਿਆ ਕੇ ਸਮਝੌਤਾ ਕਰਾਉਂਦਾ ਹੁੰਦਾ ਇੰਨਾ ਮੰਗੂਣੀ ਵੀ ਉਹਨਾਂ ਨੂੰ ਪੁੱਠੀਆਂ ਸਿੱਧੀਆਂ ਚੀਜ਼ਾਂ ਕਹਿ ਕੇ ਹੋਰ ਉਹਨਾਂ 'ਚ ਦਰਾਰ ਪਾਉਣੀ ਤੇ ਆਪਾਂ ਤਾਂ ਇਕੱਠੇ ਕਰਨ ਵਾਲਿਆ ਆਪਾਂ ਤਾਂ ਜੋੜਨ ਵਾਲਿਆ ਤੁਹਾਡਾ ਇੱਕ ਇੱਕ ਚੱਲਿਆ ਕਦਮ ਮੇਰੇ ਸਿਰ ਮੱਥੇ ਜ਼ਿੰਦਗੀ ਸਾਰੀ ਉਮਰ ਤਾਂ ਉਮਰ ਵੋਟਾਂ ਵਾਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਦੁਗਣਿਆਂ ਵਾਲਿਓ ਤਾਂ ਉਮਰ ਤੁਹਾਡਾ ਕਰਜ਼ਦਾਰ ਰਹੂੰਗਾ